ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਵਨ ਅੱਖਰੀ ਦਾ 18ਵਾਂ ਸਲੋਕ ਅਤੇ ਉਸ ਦੇ ਨਾਲ ਪੌੜੀ। ਸਲੋਕ ਦਾ ਮੂਲ ਪਾਠ ਹੈ, ਖਾਤ ਖਰਚਤ ਬਿਲਛਤ ਰਹੇ, ਟੂਟ ਨ ਜਾਹੇ ਭੰਡਾਰ। ਕਿ ਜਿਹੜਾ ਮਨੁੱਖ ਭਗਤੀ ਕਰਦਾ ਹੋਵੇ ਅਤੇ ਉਹਦੇ ਘਰ ਵਿੱਚ ਕਿਸੇ ਪਦਾਰਥ ਦੀ ਘਾਟ ਨਹੀਂ ਹੁੰਦੀ, ਜਿਹੜਾ ਪ੍ਰਭੂ ਨਾਲ ਜੁੜ ਗਿਆ ਉਹਦੇ ਘਰ ਵਿੱਚ ਸਭ ਕੁਛ ਆ ਗਿਆ। ਕਿਉਂਕਿ ਜੋ ਠਾਕੁਰ ਕਾ ਸੋ ਸੇਵਕ ਕਾ। ਕਈ ਦਫ਼ਾ ਪੁੱਤਰ ਕਹਿ ਦਿੰਦਾ ਹੈ ਕਿ ਪਿਤਾ ਦੇ ਕੋਲ ਜੋ ਕੁਛ ਵੀ ਹੈ ਉਹ ਮੇਰਾ ਹੀ ਤਾਂ ਹੈ, ਅਤੇ ਪਿਤਾ ਵੀ ਕਹਿ ਦਿੰਦਾ ਹੈ ਮੇਰੇ ਕੋਲ ਜੋ ਕੁਝ ਹੈ ਉਹ ਤੇਰਾ ਹੀ ਤਾਂ ਹੈ। ਪਰ ਇਹ ਉਦੋਂ ਜਦੋਂ ਪੁੱਤਰ ਆਗਿਆਕਾਰੀ ਹੋਵੇ। ਜੇ ਪੁੱਤਰ ਆਗਿਆਕਾਰੀ ਨਹੀਂ ਹੈ ਤਾਂ ਫਿਰ ਪਿਤਾ ਕਹਿ ਦਿੰਦਾ ਹੈ ਕਿ ਜੋ ਕੁਛ ਮੇਰੇ ਕੋਲ ਹੈ ਮੈਂ ਕਿਸੇ ਹੋਰ ਨੂੰ ਵੰਡ ਕੇ ਚਲਾ ਜਾਵਾਂਗਾ, ਪਰ ਤੈਨੂੰ ਨਹੀਂ ਦੇਵਾਂਗਾ, ਕਿਉਂਕਿ ਤੂੰ ਪਿਤਾ ਦੀ ਗੱਲ ਨਹੀਂ ਸੁਣਦਾ, ਗੱਲ ਨਹੀਂ ਮੰਨਦਾ। ਜਿਹੜਾ ਮਨੁੱਖ ਗੁਰੂ ਦੀ ਗੱਲ ਮੰਨ ਲੈਂਦਾ ਹੈ, ਗੱਲ ਸੁਣ ਲੈਂਦਾ ਹੈ, ਸਾਹਿਬ ਕਹਿੰਦੇ ਨੇ ਫਿਰ ਜੋ ਮੇਰੇ ਕੋਲ ਹੈ ਉਹ ਸਭ ਕੁਝ ਤੇਰਾ ਹੈ, ਸਭ ਕੁਛ। ਹੁਣ ਇੱਕ ਗੱਲ ਚੇਤੇ ਰੱਖਣਾ ਕਿ ਹਰ ਹਰ ਜਪਤ ਅਨੇਕ ਜਨ, ਨਾਨਕ ਨਾਹੀਂ ਸ਼ੁਮਾਰ। ਬਹੁਤ ਦਫ਼ਾ ਦੇਖਣ ਵਿੱਚ ਆਇਆ ਕਿ ਮਨੁੱਖ ਧਨ ਦਾ ਤਾਂ ਹੰਕਾਰ ਕਰਦਾ ਹੀ ਕਰਦਾ ਹੈ, ਰੁਤਬੇ ਦਾ ਤਾਂ ਹੰਕਾਰ ਕਰਦਾ ਹੈ, ਪਰ ਕੀਤੇ ਹੋਏ ਦਾਨ ਦਾ ਵੀ ਹੰਕਾਰ ਕਰਦਾ ਹੈ। ਮੈਂ ਬਹੁਤ ਵੱਡਾ ਦਾਨੀ, ਉਹਦਾ ਵੀ ਹੰਕਾਰ। ਜੇ ਇਸ ਤੋਂ ਵੀ ਅਗਾਂਹ ਚੱਲੀਏ ਤਾਂ ਮਨੁੱਖ ਵੱਲੋਂ ਕੀਤੀ ਹੋਈ ਭਗਤੀ, ਕੀਤਾ ਹੋਇਆ ਸਿਮਰਨ, ਕੀਤਾ ਹੋਇਆ ਨਿਤਨੇਮ, ਪੜ੍ਹੀ ਹੋਈ ਨਿਮਾਜ, ਅਤੇ ਉਹਦਾ ਵੀ ਹੰਕਾਰ ਕਰ ਬੈਠਦਾ ਹੈ ਮੈਂ ਪੰਜ ਨਿਮਾਜੀ, ਮੈਂ ਇਤਨਾ ਸਿਮਰਨ ਕਰਦਾ, ਉਹਦਾ ਵੀ ਅਹੰਕਾਰ। ਮੈਂ ਰੋਜ਼ ਸੰਗਤ ਵਿੱਚ ਪਹੁੰਚਦਾ, ਉਹਦਾ ਵੀ ਅਹੰਕਾਰ। ਫਿਰ ਧੰਨ ਗੁਰੂ ਅਰਜਨ ਦੇਵ ਸਾਹਿਬ ਨੂੰ ਕਹਿਣਾ ਪਿਆ ਕਿ ਇੱਕ ਗੱਲ ਚੇਤੇ ਰੱਖਣਾ ਕਿ ਤੂੰ ਭਗਤੀ ਕਰਦਾ ਹੈ, ਮੁਬਾਰਕ ਹੈ, ਬਹੁਤ ਚੰਗੀ ਗੱਲ ਹੈ, ਪਰ ਭਗਤੀ ਕਰਕੇ ਸਿਮਰਨ ਕਰਕੇ ਅਹੰਕਾਰ ਨਾ ਕਰ ਬੈਠਣਾ, ਕਿਉਂਕਿ ਤੇਰੇ ਵਰਗੇ ਅਸੰਖ ਨੇ ਜੋ ਭਗਤੀ ਕਰਦੇ ਨੇ, ਅਸੰਖ ਨੇ ਤੇਰੇ ਵਰਗੇ। ਆਪ ਜੀ ਜਦੋਂ ਜਪਜੀ ਸਾਹਿਬ ਪੜ੍ਹਦੇ ਹੋ ਤਾਂ ਜਪਜੀ ਸਾਹਿਬ ਵਿੱਚ ਕਹਿੰਦੇ ਨੇ ਕਿ ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਤੂੰ ਇੱਕੋ ਹੀ ਦਾਨੀ ਨਹੀਂ ਹੈ, ਅਸੰਖ ਦਾਨੀ ਬੈਠੇ ਨੇ। ਤੂੰ ਇੱਕੋ ਹੀ ਸਤੀ ਨਹੀਂ ਹੈ, ਅਸੰਖ ਸਤੀ ਬੈਠੇ ਨੇ, ਅਸੰਖ ਜਤੀ ਬੈਠੇ ਨੇ। ਤੂੰ ਇੱਕੋ ਹੀ ਭਗਤ ਨਹੀਂ ਹੈ, ਅਸੰਖ ਭਗਤ ਬੈਠੇ ਨੇ, ਅਸੰਖ ਭਗਤ। ਤੋ ਜੇ ਕਿਧਰੇ ਭਗਤੀ ਦਾ ਹੰਕਾਰ ਹੋ ਜਾਵੇ, ਦਾਨ ਕਰਨ ਦਾ ਹੰਕਾਰ ਹੋ ਜਾਵੇ, ਤਾਂ ਜਪਜੀ ਸਾਹਿਬ ਪੜ੍ਹ ਲੈਣਾ, ਸਾਹਿਬ ਦੀ ਗੱਲ ਚੇਤੇ ਆ ਜਾਵੇਗੀ ਕਿ ਅਸੰਖ ਭਗਤ ਨੇ, ਅਸੰਖ ਸਤੀ ਨੇ, ਅਸੰਖ ਦਾਤਾਰ ਨੇ, ਤੂੰ ਤਾਂ ਕੁਛ ਵੀ ਨਹੀਂ। ਇੱਕ ਮੈਂ ਹੋਰ ਅਰਜ਼ ਕਰਾਂ
ਇਸ ਰੂਹੇ ਜ਼ਮੀਨ 'ਤੇ ਜਦੋਂ ਦਾਨੀਆਂ ਦੀ ਗਿਣਤੀ ਕਰੀਏ, ਕੋਈ ਭੋਜਨ ਦਾ ਦਾਨੀ, ਕੋਈ ਕੱਪੜੇ ਦਾ ਦਾਨੀ, ਕੋਈ ਗਿਆਨ ਦਾ ਦਾਨੀ, ਬਹੁਤ ਕਿਸਮ ਦੇ ਨੇ। ਕੋਈ ਕੱਪੜੇ ਦਾਨ ਕਰਦਾ ਹੈ, ਕੋਈ ਭੋਜਨ ਦਾਨ ਕਰਦਾ ਹੈ, ਕੋਈ ਗਿਆਨ ਵੰਡਦਾ ਹੈ, ਗਿਆਨ ਦਾਨ ਕਰਦਾ ਹੈ। ਅਤੇ ਜੇ ਇਸ ਤੋਂ ਵੀ ਅਗਾਂਹ ਚੱਲੀਏ ਤਾਂ ਮਨੁੱਖ ਐਸੇ ਵੀ ਹਨ ਜੋ ਆਪਣੇ ਸਰੀਰ ਦਾ ਵੀ ਦਾਨ ਕਰ ਦਿੰਦੇ ਨੇ। ਜੇ ਮੇਰੇ ਸਰੀਰ ਦੀ ਲੋੜ ਹੈ, ਮੈਂ ਉਹ ਵੀ ਦਾਨ ਕਰ ਦਿੰਦਾ। ਤਾਂ ਕਿਤਨੇ ਐਸੇ ਮਨੁੱਖ ਹਨ ਜੋ ਸਰੀਰ ਦੇ ਦਾਨੀ ਹੋਏ ਨੇ। ਜੇ ਮੈਂ ਇਸ ਤਰ੍ਹਾਂ ਅਰਜ਼ ਕਰਾਂ ਤਾਂ ਗਿਣਤੀ ਦੇ ਹੋਣਗੇ, ਗਿਣ ਸਕਦੇ ਹਾਂ, ਉਂਗਲੀਆਂ 'ਤੇ ਗਿਣ ਸਕਦੇ ਹਾਂ ਸਰੀਰ ਦੇ ਦਾਨੀ ਕਿਤਨੇ ਨੇ। ਪਰ ਜਿਸ ਨੂੰ ਅਸੀਂ ਕਹਿ ਦਈਏ ਕਿ ਸਰਬੰਸ ਦਾਨੀ, ਉਹ ਇੱਕੋ ਹੀ ਹੈ। ਜਿਸ ਨੇ ਪਿਤਾ ਵੀ ਦਾਨ ਕੀਤਾ, ਜਿਸ ਨੇ ਪੁੱਤਰ ਵੀ ਦਾਨ ਕੀਤੇ, ਜਿਸ ਨੇ ਆਪਣਾ ਸਭ ਕੁਛ ਦਾਨ ਕਰ ਦਿੱਤਾ, ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਇੱਕੋ ਹੀ ਨੇ। ਸਭ ਕੁਛ ਦਾਨ ਕਰਨ ਤੋਂ ਬਾਅਦ ਵੀ ਆਪ ਜੀ ਦੇ ਨੇਤਰ ਜੁੜੇ ਹੋਏ ਨੇ ਅਤੇ ਖੁਦਾ ਨੂੰ ਕੀ ਕਹਿੰਦੇ ਨੇ, ਰੱਬ ਨੂੰ ਕੀ ਕਹਿੰਦੇ ਨੇ ਕਿ ਹੇ ਪ੍ਰਭੂ, ਤੇਰੀ ਅਮਾਨਤ ਤੇਰੇ ਕੋਲ ਪਹੁੰਚ ਗਈ, ਮੈਂ ਸੁਰਖਰੂ ਹੋਇਆ। ਫਿਰ ਵੀ ਇਹ ਨਹੀਂ ਕਹਿ ਰਹੇ ਨੇ ਕਿ ਮੈਂ ਪੁੱਤਰਾਂ ਦਾ ਦਾਨੀ, ਮੈਂ ਪਿਤਾ ਦਾ ਦਾਨੀ, ਇਹ ਨਹੀਂ ਕਹਿ ਰਹੇ। ਫਿਰ ਵੀ ਕਹਿ ਰਹੇ ਨੇ ਤੇਰੀ ਅਮਾਨਤ ਤੇਰੇ ਕੋਲ ਪਹੁੰਚੀ, ਮੈਂ ਸੁਰਖਰੂ ਹੋਇਆ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕਾ ਸੌਂਪ ਤੇ ਕਿਆ ਲਾਗੇ ਮੇਰਾ। ਇਹ ਤਾਂ ਤੇਰਾ ਹੀ ਸੀ, ਪੁੱਤਰ ਤੋਂ ਹੀ ਦਿੱਤਾ ਸੀ, ਧਨ ਤੋਂ ਹੀ ਦਿੱਤਾ ਸੀ, ਸਰੀਰ ਤੋਂ ਹੀ ਦਿੱਤਾ ਸੀ, ਫਿਰ ਪਿਤਾ ਦਾ ਪਿਆਰ ਤੋਂ ਹੀ ਦਿੱਤਾ ਸੀ। ਕਿਉਂਕਿ ਕਿਤਨੇ ਐਸੇ ਬੱਚੇ ਨੇ ਜਿਨ੍ਹਾਂ ਨੂੰ ਪਿਤਾ ਦਾ ਪਿਆਰ ਨਸੀਬ ਨਹੀਂ ਹੋਇਆ, ਮਾਂ ਦਾ ਪਿਆਰ ਨਸੀਬ ਨਹੀਂ ਹੋਇਆ। ਤਾਂ ਇਸ ਸਲੋਕ ਵਿੱਚ ਸਾਹਿਬ ਕਹਿੰਦੇ ਨੇ ਕਿ ਜਿਹੜੇ ਭਗਤੀ ਕਰਦੇ ਨੇ ਉਹਨਾਂ ਦੇ ਘਰ ਵਿੱਚ ਕਿਸੇ ਕਿਸਮ ਦੀ ਘਾਟ ਨਹੀਂ ਹੈ। ਜਿਹੜੇ ਸਿਮਰਨ ਕਰਦੇ ਨੇ ਤਾਂ ਉਹਨਾਂ ਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਹੈ ਕਿ ਕਿਤਨੇ ਭਗਤ ਨੇ, ਕਿਤਨੇ ਸਤੀ ਨੇ, ਕਿਤਨੇ ਦਾਤਾਰ ਨੇ। ਹੁਣ ਪੌੜੀ ਦੇ ਵਿੱਚ ਖੱਖਾ ਅੱਖਰ, ਜੇ ਅਸੀਂ ਵਰਣਮਾਲਾ ਨੂੰ ਉਚਾਰਨ ਕਰੀਏ ਕਿ ਖੱਖਾ ਤੋਂ ਕੀ ਮਤਲਬ ਹੈ, ਤਾਂ ਮਨੁੱਖ ਨੇ ਕਹਿਣਾ ਕੁਛ ਵੀ ਨਹੀਂ। ਕਿਉਂਕਿ ਇਕੱਲਾ ਇੱਕ ਅੱਖਰ ਕੀ ਮਾਇਨੇ ਕੱਢਦਾ ਹੈ? ਕੁਛ ਨਹੀਂ। ਜਦੋਂ ਦੋ ਅੱਖਰ ਜੁੜਦੇ ਨੇ ਉਦੋਂ ਇੱਕ ਸ਼ਬਦ ਬਣਦਾ ਹੈ। ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ ਕਿ ਖੱਖਾ ਅੱਖਰ ਬਹੁਤ ਕੁਛ ਛੁਪਾਈ ਬੈਠਾ ਹੈ ਆਪਣੇ ਵਿੱਚ। ਕੀ ਛੁਪਾਈ ਬੈਠਾ ਹੈ? ਕਹਿੰਦੇ ਨੇ ਖੱਖਾ ਖੂਨਾ ਕੱਛ ਨਹੀਂ ਤਿਸ ਸਮਰਥ ਕੇ ਪਾਹੇ। ਖੂਨਾ ਕਹਿੰਦੇ ਨੇ ਕਮੀ ਨੂੰ, ਕਿ ਖੱਖਾ ਅੱਖਰ ਕਹਿ ਰਿਹਾ ਹੈ ਕਿ ਰੱਬ ਦੇ ਕੋਲ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਹੈ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ, ਉਹ ਸਮਰਥ ਹੈ, ਸਮਰਥ ਹੈ। ਕੋਈ ਮਨੁੱਖ ਕਿਤਨਾ ਵੀ ਬਾਦਸ਼ਾਹ ਹੋਵੇ, ਸ਼ਾਹ ਹੋਵੇ, ਕਈ ਦਫ਼ਾ ਕਹਿ ਦਿੰਦਾ ਹੈ ਮੇਰੇ ਕੋਲ ਧਨ ਤਾਂ ਬਹੁਤ ਪਿਆ ਹੈ ਪਰ ਅੰਨ ਨਹੀਂ ਹੈ ਮੇਰੇ ਕੋਲ, ਮੇਰੇ ਕੋਲ ਅੰਨ ਤਾਂ ਬਹੁਤ ਹੈ ਪਰ ਧਨ ਨਹੀਂ ਹੈ। ਫਿਰ ਕਿਸੇ ਕੋਲ ਅੰਨ ਵੀ ਹੋਵੇ, ਧਨ ਵੀ ਹੋਵੇ, ਤਾਂ ਫਿਰ ਉਹ ਕਹੇਗਾ ਮੇਰੇ ਕੋਲ ਬਹੁਤੇ ਵਸਤਰ ਨਹੀਂ ਹਨ, ਬਾਹਰੋਂ ਖਰੀਦਣੇ ਪੈਣਗੇ। ਪਰ ਧੰਨ ਗੁਰੂ ਅਮਰਦਾਸ ਸਾਹਿਬ ਕੀ ਕਹਿੰਦੇ ਨੇ ਕਿ ਸਭਨਾ ਗੱਲਾਂ ਸਮਰੱਥ ਸਵਾਮੀ ਸੋ ਕਿਉਂ ਮਨੋ ਵਿਸਾਰੇ। ਜੇ ਧਨ ਮੰਗਣਾ ਹੈ ਇੱਥੋਂ ਮੰਗ, ਜੇ ਤੰਦਰੁਸਤੀ ਮੰਗਣੀ ਹੈ ਇੱਥੋਂ ਮੰਗ, ਜੇ ਰੁਤਬਾ ਮੰਗਣਾ ਹੈ ਇੱਥੋਂ ਮੰਗ,
ਔਰ ਜੇ ਕਿਧਰੇ ਦੁਨੀਆ ਦੇ ਤਮਾਮ ਸੁੱਖ ਮੰਗਣੇ ਨੇ ਇੱਥੋਂ ਮੰਗ, ਔਰ ਜੇ ਧੀਆਂ ਪੁੱਤਰਾਂ ਦੀ ਦਾਤ ਮੰਗਣੀ ਤਾਂ ਇੱਥੋਂ ਮੰਗ, ਇੱਥੋਂ ਮੰਗ। ਅਤੇ ਕੋਈ ਇਹ ਨਹੀਂ ਕਹਿ ਸਕਦਾ ਕਿ ਪਰਮਾਤਮਾ ਦੇ ਕੋਲ ਧਨ ਦੀ ਦਾਤ ਮਿਲ ਸਕਦੀ ਹੈ, ਪਰ ਜੇ ਪੁੱਤਰਾਂ ਦੀ ਦਾਤ ਚਾਹੀਦੀ ਹੋਵੇ ਤਾਂ ਫਿਰ ਕਿਸੇ ਹੋਰ ਰੱਬ ਨੂੰ ਲੱਭਣਾ ਪਏਗਾ। ਨਹੀਂ, ਇੱਕੋ ਹੀ, ਇੱਕੋ। ਅਤੇ ਉਹ ਸਮਰੱਥ ਹੈ, ਤੋ ਜੋ ਕੁਛ ਵੀ ਮੰਗੇਗਾ ਉਹ ਤੈਨੂੰ ਦੇਵੇਗਾ। ਜੋ ਦੇਣਾ ਸੋ ਦੇ ਰਹੋ, ਭਾਵੇ ਤਹਿ ਤਹਿ ਜਾਏ। ਕਹਿੰਦੇ ਨੇ ਇਹ ਸਭ ਕੁਛ ਕਿਸ ਨੂੰ ਦਿੰਦਾ ਹੈ? ਜਿਹੜਾ ਗੁਰੂ ਦੇ ਬਾਣੇ ਵਿੱਚ ਰਹਿੰਦਾ ਹੈ, ਹੁਕਮ ਵਿੱਚ ਰਹਿੰਦਾ। ਅੱਜ ਦੀ ਗੱਲ ਹੈ, ਕੋਈ ਬੱਚੀ ਆ ਕੇ ਮੈਨੂੰ ਪੁੱਛਦੀ ਹੈ, ਜਾਨੀ ਜੀ ਇੱਕ ਗੱਲ ਦੱਸੋ, ਜਿਹੜੀ ਦਾਤ ਰੱਬ ਤੋਂ ਮੰਗ ਕੇ ਲਈ ਹੈ ਉਹ ਦਾਤ ਕਿਸ ਤਰ੍ਹਾਂ ਦੀ ਆਉਂਦੀ ਹੈ? ਜਿਹੜੀ ਮੰਗ ਕੇ ਲਈ ਹੋਵੇ, ਤਾਂ ਜਿੱਥੋਂ ਤੱਕ ਮੇਰਾ ਆਪਣਾ ਤਜਰਬਾ ਹੈ, ਆਪ ਜੀ ਦਾ ਵੀ ਹੋਵੇਗਾ, ਕਿਉਂਕਿ ਜਿਹੜੀ ਦਾਤ ਰੱਬ ਤੋਂ ਮੰਗ ਕੇ ਲਈ ਹੈ, ਕਹਿੰਦੇ ਨੇ ਉਹਦੇ ਵਿੱਚੋਂ ਕਦੇ ਸੁੱਖ ਨਸੀਬ ਨਹੀਂ ਹੁੰਦਾ। ਇਹ ਮੇਰਾ ਆਪਣਾ ਅਨੁਭਵ ਹੈ। ਤਾਂ ਸਾਹਿਬ ਕਹਿੰਦੇ ਨੇ ਇਹ ਕਿਨੇਹੀ ਦਾਤ ਆਪਸ ਤੇ ਜੋ ਪਾਈ ਹੈ, ਨਾਨਕ ਸਾ ਕਰਮਾਤ ਸਾਹਿਬ ਤੁੱਠੇ ਜੋ ਮਿਲੇ। ਅਰਦਾਸ ਕਰਦੇ ਰਹੇ ਕਰਦੇ ਰਹੇ, ਪੁੱਤਰ ਚਾਹੀਦਾ ਹੈ, ਪੁੱਤਰ ਚਾਹੀਦਾ ਹੈ, ਪੁੱਤਰ ਚਾਹੀਦਾ ਹੈ। ਕਿਤਨੇ ਹੀ ਸਾਲ ਅਰਦਾਸ ਕਰਦੇ ਰਹੇ, ਕਿਤਨੇ ਹੀ ਸਾਲ ਮੰਗਦੇ ਹੀ ਰਹੇ, ਮੰਗਦੇ ਰਹੇ। ਇੱਕ ਪੁੱਤਰ ਹੋਇਆ, ਉਹ ਵੀ ਸ਼ਰਾਬੀ ਕਬਾਬੀ। ਫਿਰ ਉਹੀ ਪਰਿਵਾਰ ਕਹਿੰਦਾ ਚੰਗਾ ਹੁੰਦਾ ਜੇ ਨਾ ਹੀ ਮੰਗਦੇ ਤਾਂ ਚੰਗਾ ਹੁੰਦਾ। ਆਪ ਜੀ ਨੇ ਕਹਿਣਾ ਹੈ ਫਿਰ ਅਸੀਂ ਕੀ ਮੰਗੀਏ? ਤਾਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਬੋਲ ਹਨ, ਜੇ ਮੰਗਣਾ ਹੀ ਹੈ ਤਾਂ ਤੂੰ ਗੁਰੂ ਦੀ ਦਾਤ ਮੰਗ, ਗੁਰੂ ਦਾ ਪਿਆਰ ਮੰਗ। ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣ। ਵਿਣ ਤੁਦ ਹੋਰ ਜੇ ਮੰਗਣਾ ਸ਼ਿਰ ਦੁੱਖਾਂ ਕਹਿ ਦੁੱਖ। ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਬੁੱਖ। ਫਿਰ ਰੱਬ ਖੁਸ਼ ਹੋ ਕੇ ਦਿੰਦਾ ਹੈ, ਜੇ ਪੁੱਤਰ ਦੀ ਦਾਤ ਮਿਲੀ ਹੈ, ਆਪ ਜੀ ਦੀ ਚੋਲੀ ਵਿੱਚ ਸੌਗਾਤ ਪਈ ਹੈ, ਜੇ ਫਿਰ ਬੇਟੀ ਦੀ ਦਾਤ ਮਿਲੀ ਹੈ, ਇਹ ਵੀ ਸੌਗਾਤ ਹੈ। ਤਾਂ ਸਾਹਿਬ ਕਹਿੰਦੇ ਨੇ ਕਿ ਜਿਹੜਾ ਮਨੁੱਖ ਬਹਾਣੇ ਵਿੱਚ ਰਹਿੰਦਾ ਹੈ ਉਹਨੂੰ ਸਭ ਕੁਛ ਮਿਲਦਾ ਹੈ। ਖਰਚ ਖਜ਼ਾਨਾ ਨਾਮ ਧਨ ਇਹ ਭਗਤਨ ਕੀ ਰਾਸ। ਰਾਸ ਕਹਿੰਦੇ ਹਨ ਪੂੰਜੀ ਨੂੰ। ਮਨੁੱਖ ਕਹਿੰਦਾ ਹੈ ਮੇਰੇ ਕੋਲ ਇਤਨੀ ਪੂੰਜੀ ਹੈ, ਤੇਰੇ ਕੋਲ ਕੀ ਹੈ? ਤਾਂ ਭਗਤ ਕੀ ਕਹਿੰਦਾ ਹੈ? ਭਗਤ ਕਹਿੰਦਾ ਹੈ ਪੂੰਜੀ ਮੇਰੇ ਕੋਲ ਵੀ ਹੈ। ਅਤੇ ਅਕਸਰ ਅਸੀਂ ਕਹਿ ਦਿੰਦੇ ਹਾਂ ਮੇਰੇ ਕੋਲ ਧਨ ਦੌਲਤ ਹੈ, ਮੇਰੇ ਕੋਲ ਰੁਤਬਾ ਹੈ, ਮੇਰੇ ਕੋਲ ਪ੍ਰਤਿਸ਼ਠਾ ਹੈ, ਮੇਰੇ ਕੋਲ ਵੈਭਵ ਹੈ, ਤੇਰੇ ਕੋਲ ਕੀ ਹੈ? ਤਾਂ ਕਈ ਦਫ਼ਾ ਕਹਿ ਦਿੰਦੇ ਨੇ ਮੇਰੇ ਕੋਲ ਮਾਂ ਹੈ। ਤੇਰੇ ਕੋਲ ਧਨ ਦੌਲਤ ਪ੍ਰਤਿਭਾ ਵੈਭਵ ਪ੍ਰਤਿਸ਼ਠਾ ਸਭ ਕੁਛ ਹੈ, ਮੇਰੇ ਕੋਲ ਮਾਂ ਹੈ। ਔਰ ਮਾਂ ਹੀ ਤਾਂ ਰੱਬ ਦਾ ਦੂਜਾ ਨਾਮ ਹੈ। ਇੱਕ ਆਲਮ ਕਹਿੰਦਾ ਸੀ ਕਿ ਪਰਮਾਤਮਾ ਦਾ ਜੇ ਸਰਗੁਣ ਰੂਪ ਦੇਖਣਾ ਹੋਵੇ, ਕਿਉਂਕਿ ਪਰਮਾਤਮਾ ਨਿਰਗੁਣ ਹੈ, ਜੇ ਉਹਦਾ ਸਰਗੁਣ ਰੂਪ ਦੇਖਣਾ ਹੋਵੇ ਤਾਂ ਕਹਿੰਦੇ ਨੇ ਮਾਂ ਨੂੰ ਦੇਖ ਲੈਣਾ ਰੱਬ ਦਾ ਸਰਗੁਣ ਰੂਪ ਹੈ, ਦੂਜਾ ਰੂਪ ਹੈ, ਦੂਜਾ ਰੂਪ। ਔਰ ਇੱਕ ਵਿਦਵਾਨ ਨੇ ਤਾਂ ਇਹ ਕਹਿ ਦਿੱਤਾ
ਕਿ ਰੱਬ ਹਰ ਥਾਂ 'ਤੇ ਆਪਣਾ ਸੰਦੇਸ਼ ਭੇਜਣਾ ਹੋਵੇ, ਆਪਣਾ ਪੈਗਾਮ ਭੇਜਣਾ ਹੋਵੇ ਤਾਂ ਉਹ ਭੇਜਦਾ ਹੈ ਰੈਬਰ ਪੁਰਸ਼ਾਂ ਨੂੰ ਕਿ ਮੇਰਾ ਸੰਦੇਸ਼ ਲੈ ਕੇ ਜਾਓ, ਮੇਰਾ ਪੈਗਾਮ ਲੈ ਕੇ ਜਾਓ। ਔਰ ਜੇਕਰ ਪਰਮਾਤਮਾ ਨੂੰ ਆਪਣੇ ਵਰਗਾ ਕੋਈ ਹੋਰ ਰੂਪ ਬਣਾਉਣਾ ਹੋਵੇ ਤਾਂ ਕਹਿੰਦੇ ਨੇ ਫਿਰ ਮਾਂ ਹੈ, ਕਿਉਂਕਿ ਪਰਮਾਤਮਾ ਵੀ ਜਨਮ ਦਿੰਦਾ ਹੈ, ਮਾਂ ਵੀ ਜਨਮ ਦਿੰਦੀ ਹੈ, ਦੋਵੇਂ ਇੱਕੋ ਵਰਗੇ ਨੇ। ਤਾਂ ਭਗਤ ਪੁਰਸ਼ ਕਹਿੰਦੇ ਨੇ ਤੇਰੇ ਕੋਲ ਧਨ ਹੈ, ਤੇਰੇ ਕੋਲ ਦੌਲਤ ਹੈ, ਪਰ ਮੇਰੇ ਕੋਲ ਭਗਤੀ ਦਾ ਖਜ਼ਾਨਾ ਹੈ, ਭਗਤੀ ਦਾ। ਆਪ ਜੀ ਦੇ ਸਾਹਮਣੇ ਇੱਕ ਛੋਟਾ ਜਿਹਾ ਮੈਂ ਉਦਾਹਰਣ ਰੱਖਾਂ ਕਿ ਇੱਕ ਐਸੀ ਗਲੀ ਹੈ ਜਿਹੜੀ ਬਹੁਤ ਸੰਕਰੀ ਹੈ, ਇੱਕੋ ਬੰਦਾ ਲੰਘ ਸਕਦਾ ਹੈ, ਇੱਕੋ। ਤਾਂ ਉਸ ਗਲੀ ਦੇ ਵਿੱਚੋਂ ਬਾਦਸ਼ਾਹ ਲੰਘ ਰਿਹਾ ਹੈ, ਪਿੱਛੇ ਪਿੱਛੇ ਉਹਦੀ ਫੌਜ ਵੀ ਆ ਰਹੀ ਹੈ, ਦੂਜੇ ਪਾਸੋਂ ਇੱਕ ਫਕੀਰ ਲੰਘ ਰਿਹਾ ਹੈ। ਤਾਂ ਬਾਦਸ਼ਾਹ ਦਾ ਵਜ਼ੀਰ ਕਹਿੰਦਾ ਹੈ ਫਕੀਰ ਨੂੰ, ਸਾਈਂ ਜੀ ਤੂੰ ਰੁਕ ਜਾ, ਪਹਿਲਾਂ ਬਾਦਸ਼ਾਹ ਨੂੰ ਜਾਣ ਦੇ, ਤੋ ਇੱਕ ਤਰਫ ਹੋ ਜਾ, ਪਹਿਲਾਂ ਬਾਦਸ਼ਾਹ ਨੂੰ ਜਾਣ ਦੇ। ਅਤੇ ਫਕੀਰ ਕਹਿੰਦਾ ਹੈ ਜੇ ਫਿਰ ਇਹੀ ਗੱਲ ਹੈ ਤਾਂ ਫਿਰ ਪਹਿਲਾਂ ਮੈਨੂੰ ਜਾਣ ਦੇ, ਕਿਉਂਕਿ ਮੈਂ ਚੱਕਰਵਰਤੀ ਬਾਦਸ਼ਾਹ ਹਾਂ। ਜੇ ਇਹੀ ਗੱਲ ਕੀਤੀ ਹੈ ਕਿ ਪਹਿਲਾਂ ਬਾਦਸ਼ਾਹ ਨੂੰ ਜਾਣ ਦੇ ਤਾਂ ਮੈਂ ਇਸ ਤੋਂ ਵੱਡਾ ਬਾਦਸ਼ਾਹ, ਪਹਿਲਾਂ ਫਿਰ ਮੈਨੂੰ ਜਾਣ ਦੇ। ਬਾਦਸ਼ਾਹ ਉੱਥੇ ਰੁਕ ਗਿਆ, ਸੋਚਦਾ ਹੈ ਕਿ ਮੇਰੇ ਕੋਲ ਰਾਜ ਹੈ, ਮੇਰੇ ਕੋਲ ਧਵਜਾ ਹੈ, ਮੇਰੇ ਕੋਲ ਸੈਨਾ ਹੈ, ਮੇਰੇ ਕੋਲ ਸਭ ਕੁਛ ਹੈ, ਇਹਦੇ ਕੋਲ ਕੁਛ ਵੀ ਨਹੀਂ, ਫਿਰ ਵੀ ਕਹਿੰਦਾ ਮੈਂ ਚੱਕਰਵਰਤੀ ਬਾਦਸ਼ਾਹ, ਜਰਾ ਇਹਦੇ ਨਾਲ ਗੱਲਬਾਤ ਤਾਂ ਕਰ ਲਈਏ। ਬਾਦਸ਼ਾਹ ਕਹਿੰਦਾ ਹੈ ਸਾਈਂ ਜੀ ਤੂੰ ਕਿਹੜੇ ਮੁਲਕ ਦਾ ਬਾਦਸ਼ਾਹ ਹੈ? ਅਤੇ ਫਕੀਰ ਕਹਿੰਦਾ ਮੈਂ ਆਪਣੇ ਮਨ ਦਾ ਬਾਦਸ਼ਾਹ, ਕਿਉਂਕਿ ਮਨ ਜੀਤੇ ਜਗ ਜੀਤ। ਚੰਗਾ, ਫਿਰ ਤੇਰੇ ਕੋਲ ਪਟਰਾਣੀ ਵੀ ਹੋਵੇਗੀ ਕਿਉਂਕਿ ਤੂੰ ਬਾਦਸ਼ਾਹ ਹੈ। ਕਹਿਣ ਲੱਗੇ ਹਾਂ ਪਟਰਾਣੀ ਵੀ ਹੈ ਮੇਰੇ ਕੋਲ, ਮੇਰੇ ਅੰਦਰ ਜੋ ਖਿਮਾ ਦਾ ਗੁਣ ਹੈ, ਕਿਸੇ ਨੂੰ ਬਖਸ਼ ਦੇਣਾ, ਕਿਸੇ ਨੂੰ ਖਿਮਾ ਕਰ ਦੇਣਾ, ਇਹ ਪਟਰਾਣੀ ਹੈ। ਫਿਰ ਤੇਰਾ ਧਵਜ ਕੀ ਹੈ? ਕਹਿਣ ਲੱਗੇ ਧੀਰਜ ਧਵਜ ਹੈ, ਝੰਡਾ ਹੈ ਮੇਰੇ ਕੋਲ, ਜਿਹੜਾ ਧੀਰਜ ਹੈ ਉਹ ਝੰਡਾ ਹੈ, ਉਹ ਧਵਜ ਹੈ। ਚੰਗਾ, ਤੇਰੀ ਰਾਜਨੀਤੀ ਕਿਸ ਤਰ੍ਹਾਂ ਦੀ ਹੈ? ਕਹਿਣ ਲੱਗੇ ਖਲਕਤ ਨੂੰ ਸੁੱਖ ਦੇਣਾ ਇਹ ਮੇਰੀ ਰਾਜਨੀਤੀ ਹੈ, ਪ੍ਰਜਾ ਨੂੰ ਸੁੱਖ ਦੇਣਾ ਇਹ ਮੇਰੀ ਰਾਜਨੀਤੀ। ਅਤੇ ਬਾਦਸ਼ਾਹ ਕਹਿੰਦਾ ਹੈ ਸਾਈਂ ਜੀ ਇੱਕ ਗੱਲ ਮੈਨੂੰ ਹੋਰ ਦੱਸ, ਤੇਰੇ ਕੋਲ ਫੌਜ ਕਿਹੜੀ ਹੈ? ਤਾਂ ਉਹ ਸੰਤ ਕਹਿੰਦਾ ਹੈ ਮੇਰੇ ਕੋਲ ਫੌਜ ਹੈ ਦਇਆ, ਧਰਮ, ਸਹਿਨਸ਼ੀਲਤਾ, ਪਰਉਪਕਾਰ, ਇਹ ਜਿਤਨੇ ਵੀ ਗੁਣ ਨੇ ਇਹ ਸਾਰੀ ਮੇਰੀ ਫੌਜ ਹੈ, ਸਾਰੀ ਫੌਜ। ਅਤੇ ਬਾਦਸ਼ਾਹ ਕੀ ਕਰਦਾ ਹੈ? ਜ਼ਮੀਨ 'ਤੇ ਮੱਥਾ ਟੇਕਦਾ ਹੈ ਔਰ ਪਿੱਛੇ ਮੁੜ ਜਾਂਦਾ ਹੈ ਔਰ ਉਸ ਫਕੀਰ ਨੂੰ ਕਹਿੰਦਾ ਹੈ ਪਹਿਲਾਂ ਤੂੰ ਆ, ਪਹਿਲਾਂ ਤੂੰ ਆ, ਕਿਉਂਕਿ ਤੂੰ ਹੀ ਕਾਬਿਲ ਹੈ, ਪਹਿਲਾਂ ਤੂੰ ਲੰਘ ਜਾ। ਤਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ ਖਿਮਾ ਗਰੀਬੀ ਆਨੰਦ ਸਹਿਜ ਜਪਤ ਰਹੇ ਗੁਣ ਤਾਸ। ਜੋ ਗੁਣਾਂ ਦਾ ਖਜ਼ਾਨਾ ਹੈ ਉਹਨੂੰ ਜਪਦੀਆਂ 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 ਮਨੁੱਖ ਖੁਦ ਵੀ ਬਾਦਸ਼ਾਹ ਹੋ ਗਿਆ। ਜਿਹੜੇ ਗੁਣ ਰੱਬ ਦੇ ਵਿੱਚ ਨੇ ਉਹੀ ਗੁਣ ਮਨੁੱਖ ਵਿੱਚ ਆ ਗਏ। ਖਿਮਾ, ਕਿਸੇ ਨੂੰ ਮਾਫ ਕਰ ਦੇਣਾ। ਇੱਕ ਦਫਾ ਦੀ ਗੱਲ ਹੈ, ਜਦੋਂ ਮਹਾਤਮਾ ਈਸਾ ਨੂੰ ਇੱਕ ਸਵਾਲ ਕੀਤਾ
ਇਹ ਧਿਆਨ ਦੇਣਾ। ਇਹ ਸਵਾਲ ਆਪ ਜੀ ਦਾ ਵੀ ਹੋ ਸਕਦਾ ਹੈ, ਮੇਰਾ ਵੀ ਹੋ ਸਕਦਾ ਹੈ, ਸਾਰੇ ਜਗਤ ਦਾ ਹੋ ਸਕਦਾ ਹੈ। ਮਹਾਤਮਾ ਈਸਾ ਨੂੰ ਇਹ ਸਵਾਲ ਕੀਤਾ, ਮਹਾਰਾਜ ਤੁਸੀਂ ਕਹਿੰਦੇ ਹੋ ਕਿ ਜਿਹੜਾ ਮਨੁੱਖ ਕੋਈ ਗਲਤੀ ਕਰੇ, ਗੁਨਾਹ ਕਰੇ, ਉਸ ਨੂੰ ਬਖਸ਼ ਦਵੋ, ਉਸ ਨੂੰ ਮਾਫ਼ ਕਰ ਦਵੋ। ਤੂੰ ਕਿਤਨੀ ਦਫ਼ਾ ਮਾਫ਼ ਕਰੀਏ? ਇੱਕ ਦਫ਼ਾ, ਦੋ ਦਫ਼ਾ, ਤਿੰਨ ਦਫ਼ਾ, ਚਾਰ ਦਫ਼ਾ, ਕਿਤਨੀ ਦਫ਼ਾ? ਮੈਂ ਫਿਰ ਅਰਜ਼ ਕਰਾਂ, ਇਹ ਸਵਾਲ ਆਪ ਜੀ ਦਾ ਵੀ ਹੋ ਸਕਦਾ ਹੈ, ਕਿਤਨੀ ਦਫ਼ਾ ਕਿਸ ਤੋਂ ਮਾਫ਼ ਕਰੀਏ? ਮਹਾਤਮਾ ਈਸਾ ਹੱਸ ਪਿਆ ਔਰ ਹੱਸਦੇ ਹੋਏ ਕਹਿੰਦਾ ਹੈ, ਜਿਤਨੀ ਦਫ਼ਾ ਤੁਸੀਂ ਆਪਣੇ ਗੁਨਾਹ ਰੱਬ ਤੋਂ ਮਾਫ਼ ਕਰਾਉਂਦੇ ਹੋ। ਹੁਣ ਸਾਰੀ ਜ਼ਿੰਦਗੀ ਮਾਫ਼ ਕਰਾਉਂਦੇ, ਅਸੀਂ ਤਾਂ ਸਾਰੀ ਜ਼ਿੰਦਗੀ ਮਹਾਰਾਜ ਹੁਣ ਵੀ ਬਖਸ਼ਦੇ, ਹੁਣ ਵੀ ਬਖਸ਼ਦੇ, ਹੁਣ ਵੀ ਬਖਸ਼ਦੇ। ਕਹਿੰਦੇ ਨੇ ਜਦੋਂ ਤੁਸੀਂ ਆਪਣੇ ਗੁਨਾਹ ਰੱਬ ਤੋਂ ਮਾਫ਼ ਕਰਾਉਂਦੇ ਹੋ ਸਾਰੀ ਜ਼ਿੰਦਗੀ, ਫਿਰ ਤੁਸੀਂ ਕਿਉਂ ਨਹੀਂ ਬਖਸ਼ਦੇ ਕਿਸੇ ਨੂੰ? ਪਰ ਅਸੀਂ ਨਹੀਂ ਬਖਸ਼ਦੇ, ਜਦੋਂ ਤੱਕ ਕਿਸੇ ਨੂੰ ਜਲੀਲ ਨਾ ਕਰ ਦਈਏ ਉਦੋਂ ਤੱਕ ਨਹੀਂ ਬਖਸ਼ਦੇ ਅਸੀਂ, ਜਦੋਂ ਤੱਕ ਉਸਨੂੰ ਰਲਾ ਨਾ ਦਈਏ ਉਦੋਂ ਤੱਕ ਨਹੀਂ ਬਖਸ਼ਦੇ। ਉਸ ਤੱਕ ਹੀ ਮਾਫ਼। ਤੂੰ ਵੀ ਸਿੱਖ ਇਹ ਗੁਣ, ਕਿਸੇ ਨੂੰ ਮਾਫ਼ ਕਰ ਦੇ, ਖਿਮਾ ਕਰ ਦੇ। ਰਹੀਮ ਜੀ ਜਾ ਰਹੇ ਸੀ ਅਕਬਰ ਬਾਦਸ਼ਾਹ ਦੇ ਨੌ ਰਤਨਾਂ ਦੇ ਵਿੱਚ ਇੱਕ ਰਤਨ ਰਹੀਮ ਵੀ ਸੀ। ਤਾਂ ਰਹੀਮ ਨੂੰ ਕਿਸੇ ਨੇ ਗਾਲ ਕੱਢੀ, ਤਾਂ ਅਕਬਰ ਕਹਿੰਦਾ ਹੈ, ਰਹੀਮ ਜੀ, ਇਸ ਮਨੁੱਖ ਨੇ ਤੈਨੂੰ ਗਾਲ ਕੱਢੀ ਹੈ, ਹੁਣ ਤੇਰੇ ਕੀ ਖਿਆਲਾਤ ਨੇ? ਤਾਂ ਰਹੀਮ ਜਵਾਬ ਦੇ ਰਿਹਾ ਹੈ ਇੱਕ ਦੋਹੇ ਦੇ ਰੂਪ ਵਿੱਚ, ਕਹਿੰਦਾ ਹੈ, ਰਹੀਮਨ ਜਾਂ ਕੀ ਜਿਤਨੀ ਬੁੱਧ ਹੈ ਤੈ ਤੋ ਕਹਿਤ ਸੁਣਾਏ। ਜਿਤਨੀ ਉਹਦੇ ਕੋਲ ਬੁੱਧੀ ਸੀ ਉਤਨਾ ਕੁਛ ਮੈਨੂੰ ਕਹਿ ਦਿੱਤਾ। ਰਹੀਮਨ ਜਿਤਨੀ ਜਾਂ ਕੀ ਬੁੱਧ ਹੈ ਤੈ ਤੋ ਕਹਿਤ ਸੁਣਾਏ, ਵਾਂਕਾ ਦੁੱਖ ਨਾ ਕੀਜੀਏ ਮਤ ਕਹਾਂ ਸੇ ਲਾਏ। ਉਹ ਕਿੱਥੋਂ ਲਾਵੇ ਆਪਣੀ ਮਤ, ਉਹਦੇ ਕੋਲ ਹੈ ਹੀ ਨਹੀਂ, ਤੁਸੀਂ ਕਿਉਂ ਬੁਰਾ ਮਨਾ ਰਹੇ ਹੋ? ਪਰ ਹਾਂ, ਜੇ ਤੁਹਾਡੇ ਕੋਲ ਦਇਆ ਹੈ, ਖਿਮਾ ਹੈ, ਤਾਂ ਤੁਸੀਂ ਰੱਬ ਨੂੰ ਕਹਿ ਦਵੋ, ਹੇ ਪ੍ਰਭੂ, ਇਸ ਨੂੰ ਵੀ ਬੁੱਧੀ ਬਖਸ਼, ਇਸ ਨੂੰ ਵੀ ਸੁਮਤ ਬਖਸ਼। ਇਹ ਭਗਤਾਂ ਦੇ ਕੰਮ ਹੁੰਦੇ ਨੇ, ਭਗਤਾਂ ਦੇ ਗੁਣ ਨੇ। ਤਾਂ ਖਿਮਾ ਦਾ ਗੁਣ ਭਗਤਾਂ ਦੇ ਕੋਲ, ਗਰੀਬੀ ਦਾ ਗੁਣ ਭਗਤਾਂ ਦੇ ਕੋਲ। ਗਰੀਬੀ ਧਨ ਦੀ ਨਹੀਂ ਹੈ, ਗਰੀਬੀ ਮਨ ਦੀ। ਆਪ ਜੀ ਰੋਜ਼ ਮੰਗਦੇ ਹੋ ਕਿ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਨ ਨੀਵਾਂ ਹੋਵੇ। ਆਪ ਜੀ ਦੇ ਕੋਲ ਬਹੁਤ ਦੌਲਤ ਹੋਵੇ, ਦੌਲਤ ਕਰਕੇ ਆਪ ਜੀ ਅਮੀਰ ਹੋਵੋ, ਪਰ ਮਨ ਕਰਕੇ ਗਰੀਬ ਨਿਮਰਤਾ। ਸ਼ੇਖ ਸ਼ਾਦੀ ਸਾਹਿਬ ਨੇ ਇੱਕ ਗੱਲ ਕਹੀ, ਕਹਿਣ ਲੱਗੇ, ਜੇ ਤੁਹਾਡੇ ਕੋਲ ਧਨ ਹੋਵੇ, ਤੁਹਾਡੇ ਕੋਲ ਰੁਤਬਾ ਹੋਵੇ, ਤੁਹਾਡੇ ਕੋਲ ਗਿਆਨ ਹੋਵੇ, ਤਾਂ ਤੁਸੀਂ ਇਸ ਤਰ੍ਹਾਂ ਜਗਤ ਵਿੱਚ ਨਾ ਵਿਚਰਨ ਕਰਨਾ ਕਿ ਦੂਜਾ ਮਨੁੱਖ ਮਜਬੂਰ ਹੋ ਜਾਵੇ ਤੁਹਾਨੂੰ ਸਲਾਮ ਕਰਨ ਵਾਸਤੇ। ਆਪਣੇ ਧਨ ਦਾ ਜ਼ੋਰ ਨਾ ਦਿਖਾਉਣਾ, ਆਪਣੇ ਗਿਆਨ ਦਾ ਜ਼ੋਰ ਨਾ ਦਿਖਾਉਣਾ, ਆਪਣੇ ਰੁਤਬੇ ਦਾ ਜ਼ੋਰ ਨਾ ਦਿਖਾਉਣਾ ਕਿ ਦੂਜਾ ਮਨੁੱਖ ਮਜਬੂਰ ਹੋ ਜਾਵੇ ਆਪ ਜੀ ਨੂੰ ਸਲਾਮ ਕਰੇ। ਮਜਬੂਰੀ ਤੇਰੇ ਕੋਲ ਇਤਨੀ ਨਿਮਰਤਾ ਹੋਵੇ, ਤੇਰੇ ਕੋਲ ਧਨ ਹੋਵੇ ਬਹੁਤਾ, ਤੇਰੇ ਕੋਲ ਨਿਮਰਤਾ ਵੀ ਬਹੁਤੀ ਹੋਵੇ, ਤੇਰਾ ਰੁਤਬਾ ਬਹੁਤ ਉੱਚਾ ਹੋਵੇ, ਤੇਰੇ ਕੋਲ ਗਰੀਬੀ ਵੀ ਬਹੁਤੀ ਹੋਵੇ, ਨਿਮਰਤਾ ਬਹੁਤੀ ਹੋਵੇ। ਐਸੇ ਮਨੁੱਖ ਦੇ ਜੀਵਨ ਵਿੱਚ ਫਿਰ ਆਨੰਦ ਹੈ, ਫਿਰ ਧੀਰਜ ਹੈ, ਅਤੇ ਇਤਨੇ ਗੁਣ ਕਿੱਥੋਂ ਪੈਦਾ ਹੋਏ? ਕਹਿਣ ਲੱਗੇ, ਜਪਤ ਰਹੇ ਗੁਣ ਤਾਸ, ਗੁਰੂ ਨੂੰ ਜਪਦੀਆਂ ਖੇਲਹੇ ਬਿਗ ਸੈ ਆਨੰਦ ਸਿਉਂ ਜਾਂ ਕੌ ਹੋਤ ਕਿਰਪਾਲ। ਐਸੇ ਮਨੁੱਖ 24 ਘੰਟੇ ਖਿਡਾਓ ਵਿੱਚ ਰਹਿੰਦੇ ਨੇ, ਖੇਲੇ ਬਿਗ ਸੈ ਆਨੰਦ ਸਿਉਂ,
ਉਹ ਆਨੰਦ ਹੀ ਲੈਂਦੇ ਰਹਿੰਦੇ ਨੇ। ਕਿਉਂ? ਕਿਉਂਕਿ ਨਿਰੰਕਾਰ ਉਹਨਾਂ ਦਾ ਸੰਗੀ ਹੈ, ਉਹਨਾਂ ਦਾ ਸਾਥੀ ਹੈ। ਫਿਰ ਇਹ ਜੋ ਗੁਣ ਹੈ ਪ੍ਰਭੂ ਦੀ ਭਗਤੀ ਦਾ, ਕਹਿੰਦੇ ਨੇ ਸਦੀਵ ਗਨੀਮ ਸੁਹਾਵਨੇ ਰਾਮ ਨਾਮ ਗ੍ਰਹਿ ਮਾਲ। ਇੱਕ ਮਨੁੱਖ ਕਹਿੰਦਾ ਹੈ ਕਿ ਅਸੀਂ 7 ਪੀੜ੍ਹੀਆਂ ਤੋਂ ਅਮੀਰ ਹਾਂ। ਕੋਈ ਕਹਿ ਦਿੰਦਾ ਹੈ ਅਸੀਂ 8 ਪੀੜ੍ਹੀਆਂ ਤੋਂ ਅਮੀਰ ਹਾਂ। ਪਰ ਕੋਈ ਮਨੁੱਖ ਇਹ ਵੀ ਕਹਿ ਦਿੰਦਾ ਹੈ ਕਿ ਸਾਡੇ ਕੁੱਲ ਦੇ ਵਿੱਚ ਕਿਤਨੇ ਹੀ ਨਾਮੀ ਪੁਰਸ਼ ਹੋਏ ਨੇ, ਕਿਤਨੇ ਹੀ ਗੁਰਮੁਖ ਹੋਏ ਨੇ, ਔਰ ਕਿਤਨੇ ਹੀ ਪੀੜ੍ਹੀਆਂ ਤੋਂ ਚੱਲਦੇ ਆ ਰਹੇ ਨੇ। ਕਹਿੰਦੇ ਨੇ ਇਹ ਮਨੁੱਖ ਧਨਵਾਨ ਹੈ। ਫਿਰ ਐਸੇ ਮਨੁੱਖ ਦੇ ਜੀਵਨ ਵਿੱਚ ਖੇਦ ਨਾ ਦੁੱਖ ਨਾ ਡਾਨ ਤੈਂ ਜਾਂ ਕੌ ਨਦਰ ਕਰੇ। ਜਿਨ੍ਹਾਂ 'ਤੇ ਪ੍ਰਭੂ ਨੇ ਰਹਿਮਤ ਕੀਤੀ ਹੈ, ਕਿਰਪਾ ਕੀਤੀ ਹੈ, ਕਹਿੰਦੇ ਨੇ ਉਹਦੇ ਜੀਵਨ ਵਿੱਚ ਕੋਈ ਦੁੱਖ ਨਹੀਂ ਹੈ, ਕੋਈ ਸੰਤਾਪ ਨਹੀਂ ਹੈ, ਕੋਈ ਚਿੰਤਾ ਨਹੀਂ ਹੈ, ਕੋਈ ਫਿਕਰ ਨਹੀਂ ਹੈ। ਕਿਉਂ? ਕਿਉਂਕਿ ਸਿਰ 'ਤੇ ਨਿਰੰਕਾਰ ਦਾ ਹੱਥ ਹੈ, ਹੱਥ ਹੈ। ਬੱਚਾ ਕਹਿ ਦਿੰਦਾ ਹੈ ਕਿ ਮੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਮੇਰੇ ਸਿਰ 'ਤੇ ਪਿਤਾ ਦਾ ਸਾਇਆ ਹੈ, ਮੈਨੂੰ ਲੋੜ ਹੀ ਨਹੀਂ ਹੈ ਆਪਣੇ ਆਪ ਕਰਨਾ। ਤਾਂ ਜਿਸ ਮਨੁੱਖ ਨੂੰ ਯਕੀਨ ਹੈ ਕਿ ਮੇਰੇ ਸਿਰ 'ਤੇ ਮੇਰੇ ਰੱਬ ਦਾ ਸਾਇਆ ਹੈ, ਐਸਾ ਮਨੁੱਖ ਵੀ ਕਦੇ ਚਿੰਤਾ ਨਹੀਂ ਕਰਦਾ। ਪਰ ਹਾਂ, ਚਿੰਤਾ ਦੀ ਥਾਂ 'ਤੇ ਉਹ ਚਿੰਤਨ ਕਰਦਾ ਹੈ, ਸਿਮਰਨ ਕਰਦਾ ਹੈ, ਭਗਤੀ ਕਰਦਾ। ਨਾਨਕ ਸੋ ਪ੍ਰਭ ਬਾਣੀਆ ਪੂਰੀ ਤਿਨਾ ਪਰੀ। ਹੇ ਨਾਨਕ, ਜਿਹੜਾ ਗੁਰੂ ਦੇ ਬਾਣੇ ਵਿੱਚ ਰਹਿੰਦਾ ਹੈ, ਕਹਿੰਦੇ ਨੇ ਉਹਦੇ ਜੀਵਨ ਵਿੱਚ ਪੂਰੀ ਭਾਵ ਕਦੇ ਕੋਈ ਘਾਟ ਨਹੀਂ, ਕਦੇ ਕੋਈ ਉਣਤਾ ਹੀ ਨਹੀਂ, ਜਿਹੜਾ ਮਨੁੱਖ ਵਾਹਿਗੁਰੂ ਵਾਹਿਗੁਰੂ ਜਪਦਾ ਹੈ, ਜਿਹੜਾ ਮਨੁੱਖ ਗੁਰੂ ਦੇ ਬਾਣੇ ਵਿੱਚ ਚੱਲਦਾ ਹੈ। 18ਵਾਂ ਸਲੋਕ ਮੂਲ ਭਾਵ ਕਿ ਜਿਹੜਾ ਮਨੁੱਖ ਸਿਮਰਨ ਦੇ ਵਿੱਚ ਸਮਾਂ ਬਤੀਤ ਕਰਦਾ ਹੈ, ਖਾਤ ਖਰਚਤ ਬਿਲਛਤ ਰਹੇ ਟੂਟ ਨਾ ਜਾਏ ਭੰਡਾਰ, ਕਿ ਉਹਨਾਂ ਦੇ ਭੰਡਾਰ ਕਦੇ ਖਾਲੀ ਹੁੰਦੇ ਹੀ ਨਹੀਂ, ਭਰੇ ਹੀ ਰਹਿੰਦੇ ਨੇ, ਭਰੇ ਰਹਿੰਦੇ ਨੇ, ਭਰੇ ਰਹਿੰਦੇ। ਤਾਂ ਇਹ ਸਲੋਕ ਔਰ ਪੌੜੀ ਸੰਪੂਰਨ ਹੋਈ। ਪਾਣੀ ਹਰ ਹਰ